हाँ जी मैडम जी, की बन रहा है? आपा मिट्टी दा घर बनाउंदे, रेत दा घर। सच कितों चेता आ गया अज? चेता कितों होना वा, हरकिरत खेडण डिया सी ते मैनूं वी याद आ गया कि आपा वी निक्के होंदे इदां घर बनाउंदे होंदे सी। नव की टाइम ही ना, ओ कोई टेंशन नहीं होंदी, कोई कुछ नहीं होंदा। ते अजकल दे बच्चे ए चीजां मिलदा बिलकुल नहीं खेडदे होणे। पर अजकल दे बड़े फोनां दे विच रहिंदे आ, अज अपना पता नहीं किदां निकलिया बाहर। सही गल है, दंद वे कटदा है। जमीन समान दा फर्क आ, आपां ते नालियां च वी खेड लैंदे रहे हाथ मार मार के। तुसीं नालियां च ते असीं गारे च। ओहो कित्थे याद ग्राउंड है किरत, किरत फिर कुट वी सानूं पैंदी हुंदी सी। मौजा ने हर एक चीज झट मिल जांदी आ, हर एक चीज सारा कुछ हो जांदा वा, जो मंगो रोगे हना किरत मिलते सानू भी जाता ही। पर यह कि टाइम दे विच थोड़ा जा फर्क ही। टाइम कह दिया मैं। समय ने बहुत ज़्यादा बदलाव लै आंदा यार। अजकल दे टाइम दे विच ना अही अपना बचपन ही ना जिहड़ा साडा, उस तों अजकल दे बच्चे बड़ी दूर चल गए। जिहड़ियां मौजां अही लै लईआं ना, उह अजकल दे बच्चिआं नूं कित्थे पता होणीआं। नाल इक गल चेते रखी हुण तूं किरन, आ वेख लई अजे तो इन्हों की जनरेशन है तो यही सब कुछ भुल गए यार। जे अगे जाके तो होर इन्हों के न्याणे अगे आने हैं, उन्होंने की हाल होएगा फिर? तो की पता की बनना वा, है कि नहीं? अजे तो फोन तक सीमित है, तो फिर की करन करन, फिर की करनगे? सही गल। सानू तो टीवी का पता होंदा ही, ओ वी टाइम मिलदा होंदा ही, शक्तिमानी वेंदे होने, शक्तिमान सोन परी अकड़ बकड़। हां कदे हाथी मंदा होंदा ही, कई कुछ होंदा होंदा ही, है ना? ते अजकल दे न्याणे नाटक ना कोई पता नहीं, गेम हो गई इंस्टाग्राम, बस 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 इन्हां दी रीलां वेख लईआं। हां जी लै किरन, ओ मम्मी भी तुरे आउण डई आ, ते हरकिरत तेरे बचपन दा भी पता लग गया, ते तेरे बचपन दा मेरे दा ठीक आ, साडे बचपन दा भी पता लग गया। ते मम्मी ਤੂੰ ਹੀ ਦੱਸੋ ਹਾਂ ਤੁਹਾਡੇ ਬਚਪਨ 'ਚ ਕੀ ਹੁੰਦਾ ਰਿਹਾ ਹੈ? ਤੁਹਾਡੇ ਬਚਪਨ 'ਚ ਕੀ ਹੋਣਾ, ਇਹਨੂੰ 50 ਸਾਲ ਪਿੱਛੇ ਵੇਖ ਲਾ ਕੀ ਕੁਝ ਹੁੰਦਾ। ਉਦੋਂ ਇਹ ਹੁੰਦਾ ਸੀ ਵੀ ਜਿਹੜੇ ਕਾਨੇ ਨਹੀਂ ਹੁੰਦੇ, ਹਾਂ, ਤੇ ਉਹਨਾਂ ਦੇ ਵਿੱਚ ਜਿਹੜੇ ਉਹ ਨਿਕਲਦੇ ਆ ਧੀਰ ਜੇ ਨਿਕਲਨੇ, ਅਸੀਂ ਉਹਨਾਂ ਨੂੰ ਛਿੱਲ ਛਿੱਲ ਕੇ ਉੱਤੋਂ ਛਿਲਕਾ ਲਾਉਣਾ ਉਹਨਾਂ ਦਾ, ਉਹਨਾਂ ਦੇ ਵਿੱਚ ਉਹ ਨਿਕਲਨੇ ਪੋਲੀ ਪੋਲੀ ਝੱਗ ਜੀ, ਉਹਨਾਂ ਦੇ ਫਿਰ ਆਪਾਂ ਹੀਆਂ ਬਣਾਉਣੀਆਂ ਮੰਜੀਆਂ ਦੀਆਂ, ਸਿਰੂ ਬਣਾਉਣੇ, ਫਿਰ ਉਹਨਾਂ ਦੇ ਪਾਵੇ ਬਣਾਉਣੇ, ਤੇ ਉਹ ਜਿਹੜਾ ਛਿਲਕਾ ਲਾਇਆ ਹੁੰਦਾ ਸੀ ਨਾ ਉਹ ਤੋੜ ਤੋੜ ਕੇ ਉੱਤੋਂ ਉਹਨਾਂ ਦੇ ਵਿੱਚ ਫਸਾ ਦੇਣੇ ਕਰਨੇ, ਤੇ ਉਹ ਚੋਰ ਸਪੰਜਾ ਬਣ ਜਾਣਾ। ਫਿਰ ਅਸੀਂ ਆਖਣਾ ਵੀ ਆਹ ਸਾਡਾ ਮੰਜਾ ਬਣ ਗਿਆ, ਮੈਂ ਕਹਿਣਾ ਮੇਰਾ ਬਣ ਗਿਆ ਵਾ, ਜਿਹੜਾ ਦੂਜਾ ਨਾਲ ਖੇਡਣ ਡਿਆ ਨਿਆਣਾ ਵੀਰ ਜਾਂ ਭੈਣ, ਉਹਨੇ ਕਹਿਣਾ ਆਹ ਮੇਰਾ ਬਣ ਗਿਆ। ਫਿਰ ਅਸੀਂ ਬਣਾਉਣੇ ਮੇਜ਼ ਕੁਰਸੀਆਂ ਬਣਾਉਣੇ ਉਹਨਾਂ ਦੇ, ਉਹ ਇਸ ਤਰ੍ਹਾਂ ਅਸੀਂ ਉਹ ਟਾਈਮ ਦੇ ਵਿੱਚ ਖੇਡਦੇ ਹੁੰਦੇ। ਮੰਮੀ ਟੀਵੀ ਤੇ ਨਹੀਂ ਨਾ ਹੁੰਦੇ ਹੋਣੇ ਉਦੋਂ? ਉਦੋਂ ਕਿੱਥੇ ਟੀਵੀ ਸਾਡੇ ਟਾਈਮ ਦੇ ਵਿੱਚ। ਇਹ ਕਿੰਨੀ ਜ਼ਿਆਦਾ ਤਰੱਕੀ ਕੀਤੀ ਹੈ ਨਾ ਸਾਇੰਸ ਨੇ, ਕਿ ਮੇਰੇ ਤੇ ਵੇਖੋ ਹਰਕਿਰਤ ਬਾਰੇ ਵੇਖੋ ਫੋਨ ਤੱਕ ਆ ਗਏ ਹਨਾ, ਤੇ ਮੰਮੀ ਵਿਚਾਰੇ ਬਾਰੇ ਟੀਵੀ ਤੱਕ ਨਹੀਂ ਹੈਗਾ, ਕਿੰਨਾ ਜ਼ਿਆਦਾ ਚੇਂਜਸ ਆਈ ਹੈ। ਦੱਸਾਂ ਕੀ ਆ, ਮੰਮੀ ਹੁਣਾਂ ਵੇਲੇ ਚੱਲਦਾ ਸੀ ਰੇਡੀਓ, ਰੇਡੀਓ ਹੁੰਦੇ ਸੀ ਨਾ ਉਦੋਂ, ਤੇ ਸਾਡੇ ਟਾਈਮ ਦੇ ਵਿੱਚ ਆ ਗਿਆ ਟੀਵੀ, ਤੇ ਮੈਨੂੰ ਇੰਨਾ ਕੁ ਪਤਾ ਵੀ ਲੋਕੀ ਪਹਿਲਾਂ ਜ਼ਮਾਨੇ 'ਚ ਮੰਮੀ ਗੱਲਾਂ ਕਰਦੇ ਹੁੰਦੇ ਵੀ ਅੱਜ ਜਿਹੜੀ ਰੇਡੀਓ ਦੇ ਵਿੱਚ ਆਵਾਜ਼ ਆਉਂਦੀ ਹੈ ਕਿਸੇ ਟਾਈਮ ਉਹਦੀ ਫੋਟੋ ਵੀ ਆਇਆ ਕਰਨੀਆਂ ਨਾਲ, ਇਹ ਗੱਲਾਂ ਹੁੰਦੀਆਂ ਸੀ ਨਾ ਪਹਿਲਾਂ। ਹਾਂ ਤੇ ਵੇਖ ਲਾ ਉਹ ਗੱਲ ਵੀ ਸਾਡੇ ਬਚਪਨ ਦੇ ਵਿੱਚ ਟੀਵੀ ਆ ਗਿਆ, ਤੇ ਹੁਣ ਉਹ ਜਿਹੜਾ ਟੀਵੀ ਆ ਟੀਵੀ ਨੇ ਫੋਨ ਦਾ ਰੂਪ ਧਾਰ ਲਿਆ, ਮਤਲਬ ਸਕਰੀਨ ਵੱਡੀ ਸੀ ਟੀਵੀ ਦੀ, ਉਹ ਛੋਟੀ ਸਕਰੀਨ ਕਰਕੇ ਤੇ ਫੋਨਾਂ ਦੇ ਵਿੱਚ ਆ ਗਈ, ਤੇ ਅੱਜ ਕੱਲ੍ਹ ਹਰਕਿਰਤ ਹੁਣਾਂ ਕੋਲ ਫੋਨ ਆ ਗਏ ਆ, ਜਿੱਥੇ ਮਰਜ਼ੀ ਹੱਥ 'ਚ ਫੜੇ ਫਿਰਦੇ। ਉਸ ਟਾਈਮ ਦੇ ਵਿੱਚ ਨਾ ਉਹ ਹੁੰਦੇ ਸੀ ਨਿੱਕੇ ਨਿੱਕੇ ਜਿਹੜੇ ਰੇਡੂਏ ਨਹੀਂ ਹੁੰਦੇ, ਹਾਂ ਉਹ ਹੁੰਦੇ ਸੀ, ਤੇ ਜਿਹੜਾ ਤੇਰਾ ਨਿੱਕਾ ਮਾਮਾ ਨਹੀਂ ਸਾਰਿਆਂ ਤੋਂ, ਉਹਨੇ ਬੜੀ ਜੇਦ ਕਰਨੀ ਕਿ ਪਾਪਾ ਮੈਨੂੰ ਉਹੋ ਹੀ ਲੈ ਕੇ ਦੇ। ਅੱਛਾ ਫਿਰ ਨਾਨੇ ਤੇਰੇ ਨੇ ਨਾ ਐਡਾ ਲਿਆ ਕੇ ਦਿੱਤਾ ਇਹਨੂੰ, ਤੇ ਉਹਦੇ ਵਿੱਚ ਸੈੱਲ ਪੈਂਦੇ ਹੁੰਦੇ ਸੀ। ਅੱਛਾ ਉਹਨੇ ਕੀ ਕਰਨਾ ਸੈੱਲ ਪਾ ਕੇ ਤੇ ਵਿੱਚ ਗਾਣਾ ਲੱਗ ਜਾਣਾ, ਤੇ ਉਹਨੇ ਇੱਥੇ ਬਸ ਕੰਨ ਨਾਲ ਹੀ ਲਾ ਛੱਡਣਾ ਉਹ ਕਰਕੇ, ਤੇ ਜੇ ਇਹਨੂੰ ਪੁੱਛਣਾ ਨਾ ਵੀ ਤੂੰ ਕਿਹੜਾ ਕੰਮ ਕਰਨ ਡਿਆ ਵਾ, ਉਹਨੇ ਆਖਣਾ ਮੈਂ ਤਾਂ ਲੀਲਾ ਕੰਮ ਕਰਨ ਡਿਆ। ਲੀਲਾ ਲੀਲਾ ਕੰਮ ਕੀ? ਲੀਲਾ ਕੰਮ, ਲੀਲਾ ਕੰਮ ਆਖਣਾ ਵੀ ਕੋਈ ਵੀ ਮਤਲਬ ਕੰਮ ਜਿੱਦਾਂ ਕਰਦਾ ਨਾ, ਤੂੰ ਅੱਜ ਕਿਹੜਾ ਕੰਮ ਕਰਨ ਡਿਆ, ਮੈਂ ਲੀਲਾ ਕੰਮ ਕਰਨ ਡਿਆ ਆ। ਠੀਕ ਆ, ਇੱਧਰ ਵੇਖ ਕੇ ਹਰਕਿਰਤ, ਉਹ ਮੰਮਾ ਲੱਗੇ ਜਾਈ, ਮੈਨੂੰ ਗੱਲ ਦੱਸਾਂ ਇੱਕ, ਇੱਧਰ ਆਓ ਮੰਮਾ ਲੱਗੇ ਜਾਈ, ਮੰਮਾ ਲੱਗੇ। ਸਾਡੇ ਟਾਈਮ ਦੇ ਹਰਕਿਰਤ ਫੋਨ ਦਾ ਕਿਹੜਾ ਹੁੰਦਾ ਸੀ, ਛਈਆਂ ਛਈਆਂ ਵਾਲਾ? ਉਹ ਤੇ ਅਜੇ ਵੀ ਹੈਗੇ ਆ। ਨਹੀਂ ਇੱਧਰ ਵੇਖ ਕੇ ਮੈਂ ਤੁਹਾਨੂੰ ਗੱਲ ਦੱਸਾਂ, ਹੁਣ ਇੱਧਰ ਰੇਡੀਓ ਬੈਠਾ,
ਉਧਰ ਟੀਵੀ ਬੈਠਾ ਤੇ ਇਧਰ ਫੋਨ ਓਏ ਹੈ ਸਾਰਿਆਂ ਨਾਲ ਉੱਚੀ ਜਗ੍ਹਾ ਬੈਠਾ ਹੋਇਆ ਹੈ ਕਿ ਨਹੀਂ ਹਾਂਜੀ ਇੱਕ ਪਾਸੇ ਰੇਡੀਓ ਦੂਜੇ ਪਾਸੇ ਟੈਲੀਵਿਜ਼ਨ ਤੇ ਤੀਜੇ ਪਾਸੇ ਫੋਨ ਵੇਖ ਲਾ ਤਿੰਨ ਪੀੜ੍ਹੀਆਂ ਤੇ ਅੱਗੇ ਜਦੋਂ ਹਰਕਿਰਤ ਦੀ ਆਉਣੀ ਆ ਉਹ ਪਤਾ ਨਹੀਂ ਕੀ ਬਣਨਾ ਅੱਗੇ ਜਾ ਕੇ ਤੇ ਤੂੰ ਘਰ ਢਾਤਾ ਆਪਣਾ ਮੇਰਾ ਘਰ ਢਾਤਾ ਸੋ ਐਕਚੁਅਲੀ ਗੱਲ ਇੱਦਾਂ ਵੀ ਤੁਸੀਂ ਕਹਿਣ ਡੇ ਹੋਣੇ ਫਿਰ ਰੇਤਾ ਕੀ ਆ ਕਰਨ ਡੇ ਇੱਥੇ ਗੱਲ ਇੱਦਾਂ ਵੀ ਅਸੀਂ ਲਾਏ ਸੀ ਆਪਣੇ ਮਿਸਤਰੀ ਇੱਧਰ ਆ ਵੇਖੋ ਆ ਚਾਰ ਦੀਵਾਰੀ ਆਪਣੀ ਹੋਣ ਡਈ ਆ ਅਤੇ ਕੰਧਾਂ ਕੱਢਣ ਡਏ ਹਾਂ ਤਾਂ ਕਰਕੇ ਆਪਣੀਆਂ ਵੀਡੀਓ ਵੀ ਨਹੀਂ ਬਣ ਡਈਆਂ ਅਤੇ ਮਿਸਤਰੀ ਗਏ ਯਾਰ ਰੋਟੀ ਖਾਣ ਅਤੇ ਇਹ ਚੱਕਰ ਹੈ ਵਿੱਚ ਵੀਡੀਓ ਨਾ ਬਣਦਾ ਕਿਉਂਕਿ ਇਹਨਾਂ ਲਾਗੇ ਵੀ ਖਲਾਉਣਾ ਪੈਂਦਾ ਅਤੇ ਆਓ ਵੇਖੋ ਮਿਸਤਰੀ ਆ ਗਏ ਆਪਣੀ ਰੋਟੀ ਪਾਣੀ ਖਾ ਕੇ ਅਤੇ ਲੱਗੇ ਆਪਣਾ ਕੰਮ ਸ਼ੁਰੂ ਕਰਨ ਅਤੇ ਬਸ ਮੁੱਕ ਜਾਣਾ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਕੰਮ ਸਾਰਾ ਹੀ ਤੇ ਬਸ ਫਿਰ ਵੀਡੀਓ ਜਿਹੜੀਆਂ ਰੈਗੂਲਰ ਕਰਾਂਗੇ ਕਿਉਂ ਕਿਰਨ ਹਾਂਜੀ ਹਰਕੀਤ ਉੱਥੋਂ ਇੱਕ ਸਲਿੱਪ ਲਾ ਕੇ ਦੱਸ ਦਿਓ ਉੱਥੋਂ ਸਲਿੱਪਾਂ ਲਾਤੀਆਂ ਇਹਨੇ ਹਰਕੀਤ ਨੇ ਮੈਨੂੰ ਵੀ ਬਿਠਾਇਆ ਇਹਨੇ ਰੇਤ ਵਿੱਚ ਘਰ ਟਿਕਣ ਨਹੀਂ ਡਿਆ ਮੈਨੂੰ ਕਹਿੰਦਾ ਕਿ ਤੂੰ ਇੱਥੇ ਬਹਿ ਮੇਰੇ ਲਾਗੇ ਖਿੱਚ ਖਿੱਚ ਕੇ ਲਿਆਉਂ ਡਿਆ ਇੱਧਰ ਚੱਲ ਖੇਡਣ ਦੇ ਇਹਨੂੰ ਤੇ ਚਾਹ ਤੇ ਪਾਣੀ ਤੇ ਲਿਆ ਮੇਰਾ ਮੂੰਹ ਸੁੱਕਣ ਡਿਆ ਆ ਚਲ ਬੈਠੀਆਂ ਅੱਜ ਤੁਸੀਂ ਇੱਥੇ ਹੈ ਹਰਕੀਤ ਆ ਪਹਾੜ ਚੱਲੇ ਆ ਚਲੋ ਹਿੱਲੋ ਹਿੱਲੋ ਚਲੋ ਠੀਕ ਹੈ ਜੀ ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ ਬਾਏ ਬਾਏ ਓਕੇ ਜੀ ਬਾਏ ਬਾਏ।